गुरु नानक पाद पंकज बंदन पाद पंकज बंदन सिमरों श्री अंगद दुख निकंदन अमर दास हृदय नित त्यावो हृदय नित त्यावो श्री गुरु रामदास गुण गावो गुर अर जन विघ्नन के नाशक विघ्नन के नाशक हर गोविंद शुभ सुमत पर गावक श्री हर राय नमो कर जोरी नमो कर जोरी श्री हर कृष्ण मनाओ बहोरी गुरु तेग बहादर परम कृपा परम कृपा श्री गुरु गोविंद सिंह विशाला तरों तरा पर पुन पुन शीसा पुन पुन शीसा बंदों बारे बारे जगदीसा जिस में है अमृत ज्ञान भगत वैराग श्री गुरु ग्रंथ साहेब उदत बंदों कर अनुराग एकंकार सतगुरु तेह प्रसाद सच हो वाहे गुरु जी की फतह विघ्न विनाशन सोए वाहे गुरु जी की फतह विघ्न विनाशन सोए श्री वाहिगुरु साहिब जी तिखण तार कृपान उदार कृपान तार गरे मह पायो ब्रिंद खतंगन संग प्रयोनज अंग निखांग कस्यो दिपतायो वाहे गुरु जी का खालसा वाहे गुरु जी की फतेह गुरु की साजी निवाजी साध संगत दियो आप वडभागी हो जिथे अकाल पुरख वाहे गुरु पार ब्रह्म परमेश्वर दे सरगुण स्वरूप दसवें गुरु नानक श्री गुरु गोविंद सिंह साहिब जी महाराज ने धर्म चलावन संत उबारन
दुष्ट सबन को मूल उपारण दे वास्ते अवतार तारिया अपना आप प्रकाश कीता ओस पावन तखत श्री हर मंदिर जी पटना साहिब सच खंड दरबार दियां आप हाजरियां भर दे हुए अपना लोक परलोक सुहेला बना रहे हो। सतगुरु महाराज जी दियां खुशियां प्राप्त कर रहे हो। यही वड्डियां भागां दी निशानी है अते ए सब सतगुरु महाराज जी दी बख्शिश रहमत दा सदका है। गुर इतिहास दी कथा चल रही है। श्री गुरु गोबिंद सिंह साहिब जी महाराज आनंदपुर साहिब विखे विराजमान हन। मेदनी प्रकाश सिरमौर दा इलाका जिहदी राजधानी नाहन। सतगुरु महाराज नूं उसने बेनती लिख के भेजी, महाराज आप जी इधर मेरे इलाके विच चरण पाओ। जमुना दे किनारे जो दून है बहुत ही रमणीक सुंदर इलाका, जितना समा आप जी दी इच्छा होवे उतना समा आप जी इधर रहो। जे आप जी दी मौज होवे ते जमुना दे किनारे नगर वसा के उत्थे कुछ साल विश्राम करो। मेरी ये भावना है आप जरूर इधर आओ, इस इलाके वे चरण पाओ। ये सुन के सतगुरु महाराज ने प्रवानगी दे दिती। मसंद सारे बड़े खुश हुए भी प्रवानगी तो हो गई पर चलिए हुण छेती किवें। माता जी नूं कहा भी तुसी कहो भी छेती चलन दी तैयारी होवे, क्योंकि मसंदा नूं डर है किते जंग ना शुरू हो जावे। क्योंकि भीम चंद उधर आपदे पुत्र दे विआह दे विच रुझ गया, इधर सतगुरु जी भी इथों किते पासे लाल जी नानचंद दीवान ये सारिया ने आके सतगुरु जी नू बेनती कीती। सतगुरु जी कहिंदे माता जी इस वार तां असीं तुहाडा बचन मान लैंदे हाँ, पर सानू जो अकाल पुरख दा हुक्म है असीं तां उहदे अनुसार चलांगे। कहियो प्रभु सो मान हो, जो प्रभु ने कहा असी मनना उही है। पर ठीक है तुहाडे कहण ते असी हुण नाहन वल तैयारी करदे हाँ, पर अगे वास्ते सानू नहीं कहना क्योंकि साडे वास्ते मनना मुश्किल होएगा। सतगुरु जी ने कहा भी कल नूं ही तैयारी कीती जावे। सो रात नूं ही रातों रात सारियां तैयारियां शुरू हो गईयां। सतगुरु जी दे महल ओह भी तैयार हो गए। सतगुरु महाराज दियां तैयारियां शुरू हो गईयां। जिहड़ा दूत आया सी उहनूं सतगुरु जी ने रोकिया होया सी, कहा भी तूं चल चल के दस बई असीं आ रहे हाँ। ओ बड़ा खुश होया, जाके नाहन दे राजे नूं दस्या कि गुरु गोबिंद सिंह जी ने तेरा सद्दा प्रवान कर लिया है,
ਉਹ ਆ ਰਹੇ ਹਨ, ਤੂੰ ਆਪਣੀ ਇੱਥੇ ਤਿਆਰੀ ਕਰ। ਅਗਲੇ ਦਿਨ ਸਵੇਰੇ ਸਤਿਗੁਰੂ ਮਹਾਰਾਜ ਤਿਆਰ ਬਰ ਤਿਆਰ ਹੋਏ। ਬਹੁਤ ਕੀਮਤੀ ਪੁਸ਼ਾਕ, ਉਹਦੇ ਉੱਪਰ ਬੜੇ ਕੀਮਤੀ ਗਹਿਣੇ, ਸ਼ਸਤਰ ਸਜਾਏ ਸਤਿਗੁਰੂ ਜੀ ਨੇ। ਇਸ ਤਰ੍ਹਾਂ ਤਿਆਰੀ ਹੋਈ ਅਤੇ ਰਣਜੀਤ ਨਗਾਰਾ ਵਜਿਆ ਕੂਚ ਦਾ, ਕਿਉਂਕਿ ਨਗਾਰੇ ਦੀਆਂ ਚੋਬਾਂ ਮਾਰਨ ਦੇ ਵੱਖਰੇ ਵੱਖਰੇ ਢੰਗ ਹੋਇਆ ਕਰਦੇ ਹਨ। ਜਦੋਂ ਕਿਤੇ ਜਾਣਾ ਹੋਵੇ ਉਦੋਂ ਨਗਾਰਾ ਵੱਜਦਾ ਉਹੀ ਹੈ, ਪਰ ਉਹਦੇ ਵਜਾਉਣ ਦਾ ਤਰੀਕਾ ਹੋਰ ਹੁੰਦਾ, ਵੀ ਇਹ ਕੂਚ ਦਾ ਨਗਾਰਾ ਹੈ, ਵੀ ਚੱਲਣ ਦੀ ਤਿਆਰੀ ਹੈ। ਕਿਉਂਕਿ ਪਹਿਲਿਆਂ ਸਮਿਆਂ ਦੇ ਵਿੱਚ ਐਸੇ ਸਾਧਨ ਹੀ ਹੁੰਦੇ ਸਨ ਵੀ ਥਾਂ ਥਾਂ 'ਤੇ ਜਾ ਕੇ ਸਾਰਿਆਂ ਨੂੰ ਕਹਿਣਾ ਔਖਾ ਸੀ, ਸੁਨੇਹਾ ਪਹਿਲਾਂ ਹੀ ਪਹੁੰਚ ਜਾਂਦਾ। ਸੋ ਕੂਚ ਦਾ ਨਗਾਰਾ ਰਣਜੀਤ ਵੱਜਿਆ, ਸਾਰਿਆਂ ਨੇ ਸੁਣਿਆ। ਜਿੰਨੇ ਸਤਿਗੁਰੂ ਜੀ ਦੀ ਫੌਜ ਸੀ, ਘੋੜ ਸਵਾਰ, ਹਾਥੀਆਂ 'ਤੇ ਸਵਾਰ, ਉਹ ਸਾਰੇ ਤਿਆਰ ਹੋ ਗਏ। ਅਤੇ ਸਤਿਗੁਰੂ ਮਹਾਰਾਜ ਦਾ ਜੋ ਨੀਲਾ ਘੋੜਾ ਸੀ, ਜੋ ਬੜਾ ਹੀ ਸਿਆਣਾ ਅਤੇ ਸਾਰੇ ਗੁਣਾਂ ਕਰਕੇ ਪੂਰਨ ਉਸ ਨੂੰ ਮੰਨਿਆ ਹੈ, ਉਹਨੂੰ ਜਦੋਂ ਪੂਰਾ ਸ਼ਿੰਗਾਰਿਆ ਗਿਆ, ਉਹ ਵੀ ਬੜੇ ਅੰਦਰੋਂ ਲੱਗਦਾ ਚਾਹ ਦੇ ਵਿੱਚ ਅਤੇ ਬੜਾ ਖੁਸ਼ ਅਤੇ ਚੰਚਲ ਹੋ ਰਿਹਾ ਹੈ। ਉਹਨੂੰ ਵੀ ਇਹ ਪਤਾ ਲੱਗ ਰਿਹਾ ਹੈ ਵੀ ਅੱਜ ਮੇਰੇ 'ਤੇ ਸਤਿਗੁਰੂ ਜੀ ਦੀ ਅਸਵਾਰੀ ਹੋਣੀ ਹੈ। ਬੜੀ ਤੇਜ਼ ਚਾਲ ਚੱਲਣ ਵਾਲਾ, ਹੀਰੇ ਜਵਾਹਰਾਤ ਜੜਾਊ ਆਦਿ ਗਹਿਣੇ ਉਸ ਨੂੰ ਪਾਏ ਹੋਏ, ਮੋਰ ਦੇ ਵਾਂਗ ਉਹ ਗਰਦਨ ਮੋੜ ਕੇ ਸਤਿਗੁਰੂ ਮਹਾਰਾਜ ਦੀ ਅੜੀਕ ਦੇ ਵਿੱਚ ਦਰਵਾਜ਼ੇ ਅੱਗੇ ਉਸ ਨੂੰ ਖਿਲਾਰਿਆ ਗਿਆ ਹੈ। ਅੱਗੇ ਹੁਣ ਸਤਿਗੁਰੂ ਮਹਾਰਾਜ ਦੀ ਤਿਆਰੀ ਸਰਵਣ ਕਰੀਏ। ਤੀਖਣ ਧਾਰ ਕਿਰਪਾਨ ਉਦਾਰ। ਸਤਿਗੁਰੂ ਮਹਾਰਾਜ ਨੇ ਜੋ ਤਲਵਾਰ ਸ੍ਰੀ ਸਾਹਿਬ ਗਾਤਰੇ ਪਹਿਨੀ ਹੈ, ਬੜੀ ਤਿੱਖੀ ਧਾਰ ਵਾਲੀ। ਕਿਰਪਾ ਨਿਤ ਧਾਰ ਗਰੇ ਮਹਿ ਪਾਇਓ। ਕਿਰਪਾ ਦੇ ਸਾਗਰ ਸਤਿਗੁਰੂ ਜੀ ਨੇ ਗਾਤਰੇ ਤਲਵਾਰ ਸਜਾ ਲਈ। ਬ੍ਰਿੰਦ ਖਤੰਗਨ ਸੰਗ ਭਰਿਓ ਨਿਜ। ਸੋ ਜਿਹੜਾ ਪੱਥਾ ਸੀ ਬਹੁਤ ਸਾਰੇ ਤੀਰਾਂ ਦੇ ਨਾਲ ਭਰਿਆ ਹੋਇਆ। ਅੰਗ ਨਿਖੰਗ ਕਸਿਓ ਦਿਪਤਾਯੋ। ਸੋ ਉਹ ਪੱਥਾ ਵੀ ਬਹੁਤ ਸੁਨਹਿਰੀ ਬੜਿਆ ਹੋਇਆ, ਵਿੱਚ ਰਤਨ ਜੜੇ ਹੋਏ ਪੱਥੇ ਦੇ ਵਿੱਚ, ਉਹਦੇ ਵਿੱਚ ਤੀਰ ਭਰੇ ਹੋਏ ਜੋ ਬਹੁਤ ਸੋਭ ਰਿਹਾ ਹੈ। ਚਾਪ ਗਹਿਓ ਕਰ ਆਪ ਅਰਿੰਦਮ। ਦੁਸ਼ਟਾਂ ਦੇ ਨਾਸ਼ ਕਰਨ ਵਾਲੇ ਸਤਿਗੁਰੂ ਜੀ ਨੇ ਆਪਣੇ ਹੱਥ ਵਿੱਚ ਧਨੁਖ ਲਿਆ। ਦੀਹੀ ਪ੍ਰਤਾਪ ਅਪਾਪ ਸੁਹਾਇਓ। ਹੁਣ ਸਤਿਗੁਰੂ ਜੀ ਦਾ ਪ੍ਰਤਾਪ ਬਹੁਤ ਜ਼ਿਆਦਾ ਹੈ, ਅਪਾਪ ਪਾਪਾਂ ਦਾ ਨਾਸ਼ ਕਰਨ ਵਾਲੇ ਸਤਿਗੁਰੂ ਜੀ, ਪਾਪ ਰਹਿਤ ਪ੍ਰਤਾਪ, ਇਉਂ ਰੂਹਾਨੀ ਜਲਾਲ ਸਤਿਗੁਰੂ ਜੀ ਦਾ ਸੋਭਿਆ ਹੈ। ਹੇਤ ਅਰੂਡਨ ਕੇ ਗੁਣ ਗੂੜ। ਜਿਨ੍ਹਾਂ ਦੇ ਗੁਣ ਬੜੇ ਗੂੜ ਹਨ, ਜਿਨ੍ਹਾਂ ਨੂੰ ਕੋਈ ਸਮਝ ਨਹੀਂ ਸਕਦਾ ਵੀ ਕਦੋਂ ਉਹਨਾਂ ਨੇ ਕੀ ਕਰ ਦੇਣਾ ਹੈ। ਇਤਨੀ ਤਾਕਤ ਦੇ ਮਾਲਕ ਹਨ ਵੀ ਖਿਨ ਮਹਿ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਇੱਕ ਖਿਨ ਦੇ ਵਿੱਚ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾ, ਐਡੀ ਤਾਕਤ ਦੇ ਮਲ ਇੱਕ ਖਿਨ ਦੇ ਵਿੱਚ ਉਹ ਕੀੜਾ ਕੀ ਕਰ ਸਕਦੇ ਹਨ, ਕਿਤਨੀ ਵੱਡੀ ਤਾਕਤ ਦੇ ਮਾਲਕ ਹਨ, ਇਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਐਸੇ ਹੀ ਗੂੜ ਗੁਣਾਂ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਘੋੜੇ ਤੇ ਅਸਵਾਰ ਹੋਣ ਵਾਸਤੇ ਉੱਠੇ ਹਨ। ਕਰੂੜ ਜਬੈ ਆਇਓ। ਜਦੋਂ ਵੇਖਿਆ ਸਤਿਗੁਰੂ ਜੀ ਨੇ ਸੁੰਦਰ ਨੀਲਾ ਘੋੜਾ ਸਜਿਆ ਹੋਇਆ ਆ ਗਿਆ। ਝੂਲਤ ਚੂਮ ਚੁਕੇ ਕਲਗੀ। ਸੋ ਸਤਿਗੁਰੂ ਮਹਾਰਾਜ ਜਦੋਂ ਘੋੜੇ ਤੇ ਅਸਵਾਰ ਹੋਣ ਲੱਗੇ, ਹੁਣ ਅਸਵਾਰ ਹੋਣ ਲੱਗਿਆਂ ਇੱਕ ਪੈਰ ਰਕਾਬ ਵਿੱਚ ਪਾਇਆ, ਇੱਕ ਹੱਥ ਦੇ ਨਾਲ ਘੋੜੇ ਦੇ ਗਰਦਨ ਦੇ ਵਾਲ ਪਕੜਨੇ ਪੈਂਦੇ ਹਨ,
ਇਸ ਤਰ੍ਹਾਂ ਫਿਰ ਜਦੋਂ ਛਾਲ ਉੱਪਰ ਮਾਰੀਏ ਤੇ ਸਿਰ ਥੋੜਾ ਜਿਹਾ ਹੇਠਾਂ ਨੂੰ ਝੁਕਦਾ ਹੈ, ਉਸ ਸਮੇਂ ਕਲਗੀ ਜਿਹੜੀ ਹੈ ਹਿੱਲੀ ਹੈ, ਝੂਮੀ ਹੈ ਕਲਗੀ, ਹੇਠਾਂ ਨੂੰ ਉਹਦੀ ਸੋਭਾ ਦੱਸ ਰਹੇ ਹਨ। ਕੁੰਡਲ ਦੁਆ ਮੁਖ ਮੰਡਲ ਸੋਭਾ, ਸਤਿਗੁਰੂ ਜੀ ਦੇ ਮੁਖ ਮੰਡਲ ਦੀ ਸੋਭਾ ਬਹੁਤ ਹੋ ਰਹੀ ਹੈ। ਸੂਖਮ ਚੀਰ ਸਰੀਰ ਸਜੈ, ਅਤੇ ਸਤਿਗੁਰੂ ਜੀ ਨੇ ਜੋ ਬਸਤਰ ਪਹਿਨੇ ਹੋਏ ਹਨ, ਬਹੁਤ ਹੀ ਕੀਮਤੀ ਬੜੇ ਬਰੀਕ ਕੱਪੜੇ ਦੇ ਬਣੇ ਹੋਏ, ਜਨ ਕੁੰਚਰ ਸੁੰਡ ਬੜੀ ਭੁਜ ਦੋਬਾ, ਤੇ ਸਤਿਗੁਰੂ ਜੀ ਦੀਆਂ ਦੋਹੇ ਬਾਹਾਂ ਲੰਮੀਆਂ ਹਨ। ਇਹ ਲੱਛਣ ਮੰਨਦੇ ਹਨ ਅਵਤਾਰੀ ਪੁਰਸ਼ਾਂ ਦੇ ਵੀ ਉਹਨਾਂ ਦੀਆਂ ਬਾਹਾਂ ਆਮ ਲੋਕਾਂ ਦੇ ਨਾਲੋਂ ਲੰਮੀਆਂ ਹੁੰਦੀਆਂ ਹਨ। ਤੇ ਆਜਾਨ ਬਾਹੋ ਜਾਪ ਸਾਹਿਬ ਵਿੱਚ ਵੀ ਜ਼ਿਕਰ ਆਇਆ ਹੈ। ਸੋ ਸਤਿਗੁਰੂ ਮਹਾਰਾਜ ਜਦੋਂ ਸੁਤੇ ਸਿੱਧ ਖਲੋਤੇ ਹੁੰਦੇ ਹਨ ਤੇ ਸਤਿਗੁਰੂ ਮਹਾਰਾਜ ਦੀਆਂ ਜੋ ਬਾਹਾਂ ਹਨ ਉਹ ਗੋਡਿਆਂ ਤੱਕ ਹਨ, ਹੱਥ ਜਿਹੜੇ ਹਨ ਉਹ ਗੋਡਿਆਂ ਤੋਂ ਥੱਲੇ ਜਾਂਦੇ, ਇਤਨੀਆਂ ਲੰਮੀਆਂ ਬਾਹਾਂ ਹਨ ਤੇ ਮਜ਼ਬੂਤ ਇਤਨੀਆਂ ਹਨ ਜਿਵੇਂ ਹਾਥੀ ਦੀ ਸੁੰਡ ਹੋਵੇ। ਬਾਗ ਜਿਗਾ ਜਗ ਜੇਬ ਜਵਾਹਰ, ਸਤਿਗੁਰੂ ਮਹਾਰਾਜ ਨੇ ਜੋ ਬਹੁਤ ਸੋਹਣੀ ਦਸਤਾਰ ਪੱਗ ਬੰਨੀ ਹੋਈ ਸਜਾਈ ਹੋਈ ਹੈ, ਉਹਦੇ ਉੱਪਰ ਸੋਨੇ ਦੀ ਪੱਟੀ ਬੰਨੀ ਹੈ ਜਿਹਦੇ ਵਿੱਚ ਹੀਰੇ ਜਵਾਹਰਾਤ ਜਿਨ੍ਹਾਂ ਦੀ ਬੜੀ ਸੋਭਾ ਹੈ। ਦੀਪਤ ਦੇਖ ਕੌਣ ਨਾ ਲੋਭਾ, ਇਤਨਾ ਪ੍ਰਕਾਸ਼ ਹੈ ਹੀਰਿਆਂ ਦਾ ਰਤਨਾਂ ਦਾ ਪ੍ਰਕਾਸ਼, ਤੇ ਸਤਿਗੁਰੂ ਜੀ ਦੇ ਮੁਖ ਮੰਡਲ ਦੇ ਪ੍ਰਕਾਸ਼ ਦੀ ਤਾਂ ਮਹਿਮਾ ਵਰਣਨ ਨਹੀਂ ਹੋ ਸਕਦੀ, ਕਿਹਦਾ ਮਨ ਨਹੀਂ ਮੋਹਿਆ ਜਾਂਦਾ। ਪ੍ਰੇਮ ਵਿਸਾਲ ਸਮੇਤ ਜੋ ਸਿੱਖ, ਸੋ ਜਿਨ੍ਹਾਂ ਸਿੱਖਾਂ ਦੇ ਮਨ ਅੰਦਰ ਗੁਰੂ ਜੀ ਵਾਸਤੇ ਪਿਆਰ ਹੈ, ਪਿਆਰ ਦੀ ਭਾਵਨਾ ਵਾਲੇ ਜਿਹੜੇ ਹਨ, ਮਨੋ ਤਿਨ ਹੇਤ ਆਨੰਦ ਕੀ ਗੋਬਾ, ਉਹਨਾਂ ਵਾਸਤੇ ਤਾਂ ਸਤਿਗੁਰੂ ਜੀ ਦਾ ਸਰੂਪ ਮਾਨੋ ਆਨੰਦ ਦੀ ਗੋਬਾ ਲਗਰ, ਲਗਰ ਕਹਿੰਦੇ ਹਨ ਵੀ ਇੱਕ ਟਾਹਣੀ ਹੋਵੇ, ਉਹ ਟਾਹਣੀ ਨਾਲ ਬਹੁਤ ਸਾਰੇ ਫੁੱਲ ਭਰੇ ਹੋਏ ਹੋਣ, ਫੁੱਲਾਂ ਦੀ ਭਰੀ ਹੋਈ ਟਾਹਣੀ, ਉਹਦੀ ਸੁੰਦਰਤਾ, ਉਸ ਨੂੰ ਲਗਰ ਕਹਿੰਦੇ ਹਨ। ਸੋ ਸਿੱਖ ਜਿਹੜੇ ਸ਼ਰਧਾਲੂ ਉਹਨਾਂ ਵਾਸਤੇ ਤਾਂ ਸਤਿਗੁਰੂ ਜੀ ਆਨੰਦ ਦੀ ਲਗਰ ਹਨ। ਪਾਏ ਰਕਾਬ ਮੈਂ ਪਾਏ ਕਿਰਪਾ ਨਿਧ, ਕਿਰਪਾ ਨਿਧ ਸਤਿਗੁਰੂ ਜੀ ਨੇ ਚਰਨ ਰਕਾਬ ਦੇ ਵਿੱਚ ਪਾਇਆ। ਬਾਗ ਗਹੇ ਕਰ ਬਾਜ ਚਰੇ, ਅਤੇ ਬਾਗਾਂ ਫੜਕੇ ਤੇ ਬਾਜ ਘੋੜੇ ਤੇ ਚੜ ਗਏ। ਸ੍ਰੀ ਗੁਰੂ ਨਾਨਕ ਆਦਿ ਮਨਾਏ, ਸੋ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਦਿ ਨੌ ਸਤਿਗੁਰਾਂ ਨੂੰ ਸਤਿਗੁਰੂ ਗੁਰੂ ਜੀ ਨੇ ਯਾਦ ਕੀਤਾ। ਚਲੇ ਜਬ ਤੁੰਦਬ ਛੋਬ ਪਰੇ, ਜਦੋਂ ਸਤਿਗੁਰੂ ਮਹਾਰਾਜ ਜੀ ਚੱਲੇ ਤਾਂ ਨਗਾਰਾ ਵੱਜਿਆ। ਹੁਣ ਸਤਿਗੁਰੂ ਜੀ ਆਪ ਸਮਰੱਥ ਹਨ, ਦਸਵੇਂ ਗੁਰੂ ਨਾਨਕ ਆਪ ਹਨ, ਪਰ ਸਤਿਗੁਰੂ ਜੀ ਨੇ ਸਾਡੇ ਵਾਸਤੇ ਸਿੱਖਿਆ ਦਿੱਤੀ ਹੈ ਵੀ ਤੁਸੀਂ ਜੇ ਗੁਰੂ ਕੇ ਸਿੱਖ ਹੋ ਤੇ ਜਦੋਂ ਵੀ ਘਰੋਂ ਨਿਕਲਣਾ ਹੈ ਛੋਟੀ ਅਰਦਾਸ ਕਰਕੇ ਨਿਕਲੋ ਜਾਂ ਇੱਕ ਮੂਲ ਮੰਤਰ ਦਾ ਪਾਠ ਕਰ ਲਓ ਘਰੋਂ ਨਿਕਲਣ ਤੋਂ ਪਹਿਲਾਂ। ਇੱਕੋ ਓੰਕਾਰ ਤੋਂ ਨਾਨਕ ਹੋਸੀ ਪੀ ਸੱਚ, ਇੱਕ ਮੂਲ ਮੰਤਰ ਦਾ ਪਾਠ ਕਰ ਲਓ ਤੇ ਅਰਦਾਸ ਕਰੋ ਕਲਗੀਧਰ ਦਸਵੇਸ਼ ਪਿਤਾ ਅੰਗ ਸੰਗ ਸਹਾਈ ਹੋਣਾ, ਬਸ ਇੰਨਾ ਕਹਿ ਕੇ ਨਿਕਲੋ, ਫਿਰ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰਨੀ ਕਦੀ। ਅਜੇ ਵੀ ਕਈ ਸਾਡੇ ਲੋਕਾਂ ਦੇ ਮਨਾਂ ਅੰਦਰ ਭਰਮ ਰਹਿੰਦਾ ਹੈ ਵੀ ਆਹ ਬਿੱਲੀ ਰਾਹ ਕੱਟ ਗਈ ਜੀ, ਅੱਗੇ ਖਾਲੀ ਭਾਂਡਾ ਲੈ ਕੇ ਕੋਈ ਮਿਲ ਗਿਆ, ਕਦੀ ਕਹਿੰਦੇ ਕੋਈ ਗਧਾ ਬੋਲ ਪਿਆ, ਕਦੀ ਕੁਝ ਹੋ ਗਿਆ। ਸੋ ਇਹੋ ਜਿਹੇ ਭਰਮ ਵਹਿਮ ਨਹੀਂ ਕਰਨੇ, ਕਿਸੇ ਤਰ੍ਹਾਂ ਦਾ ਭਰਮ ਵਹਿਮ ਕਰਨ ਦੀ ਲੋੜ ਨਹੀਂ ਹੈ। ਸੋ ਬਸ ਇੱਕ ਇਹ ਨਿਯਮ ਹੈ ਗੁਰੂ ਘਰ ਦਾ, ਇਹ ਸਾਰਿਆਂ ਨੂੰ ਸਾਨੂੰ ਅਪਣਾਉਣਾ ਚਾਹੀਦਾ ਹੈ ਵੀ ਕਿਸੇ ਵੀ ਕੰਮ ਵਾਸਤੇ ਜਦੋਂ ਵੀ ਘਰੋਂ ਬਾਹਰ ਨਿਕਲੀਏ ਇੱਕ ਮੂਲ ਮੰਤਰ ਦਾ ਪਾਠ ਕਰ ਲਓ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਨਾਂ ਲੈ ਕੇ ਅੰਗ ਸੰਗ ਸਹਾਇਤਾ ਮੰਗ ਕੇ ਅਤੇ ਘਰੋਂ ਚਾਲੇ ਪਾ ਦਿਓ। ਇਹ ਨਹੀਂ ਵੀ ਤੁਸੀਂ ਹੁਣ ਬੋਲ ਕੇ ਕਰਨਾ, ਸਾਰਿਆਂ ਨੂੰ ਸੁਣਾ ਕੇ ਕਰਨਾ ਹੈ, ਇਹ ਵੀ ਨਹੀਂ।
ਵੀ ਆਪਦੇ ਮੂੰਹ ਵਿੱਚ ਹੀ ਭਾਵੇਂ ਜਾਪ ਕਰ ਲਓ, ਬੋਲ ਕੇ ਕਰੋ, ਉਹ ਵੀ ਚੰਗੀ ਗੱਲ ਹੈ। ਨਹੀਂ ਤਾਂ ਬਿਨਾਂ ਬੋਲਿਆਂ ਹੀ ਇੱਕ ਮੂਲ ਮੰਤਰ ਕਰ ਲਓ, ਕਲਗੀਧਰ ਪਾਤਸ਼ਾਹ ਦਾ ਨਾਂ ਲੈ ਕੇ ਉਹਨਾਂ ਦੀ ਸਹਾਇਤਾ ਮੰਗ ਲਓ ਅਤੇ ਚੱਲ ਪਓ। ਫਿਰ ਸਤਿਗੁਰੂ ਜੀ ਜਿਹੜਾ ਅਰਦਾਸ ਕਰਕੇ ਚੱਲਦਾ ਹੈ, ਉਹਦੇ ਕਾਰਜ ਵਿੱਚ ਸਤਿਗੁਰੂ ਜੀ ਆਪ ਸਾਖੀ ਰੂਪ ਹੁੰਦੇ ਹਨ। ਸੋ ਰੋਹ ਵਿਚਾਰ, ਹੁਣ ਕਲਗੀਧਰ ਪਾਤਸ਼ਾਹ ਨੇ ਆਪ ਇਹ ਮਰਿਆਦਾ ਬਣਾਈ ਹੈ ਵੀ ਆਪ ਜਦੋਂ ਵੀ ਸਤਿਗੁਰੂ ਜੀ ਕਿਤੇ ਚੱਲਦੇ, ਅਸਵਾਰੀ ਕਰਦੇ ਘੋੜੇ ਦੀ, ਉਦੋਂ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੱਕ ਗੁਰੂ ਸਾਹਿਬਾਂ ਦੇ ਨਾਂ ਲੈ ਕੇ ਅਰਦਾਸ ਕਰਕੇ ਫਿਰ ਚੱਲਦੇ ਹਨ। ਨਾਦ ਸੁਣੇ ਸਭ ਸੈਨ ਉਤਾਇਲ, ਉਸ ਤੋਂ ਬਾਅਦ ਫਿਰ ਨਗਾਰਾ ਵੱਜਿਆ ਹੈ ਰਣਜੀਤ, ਜਿਹਦੀ ਆਵਾਜ਼ ਬੜੀ ਦੂਰ ਤੱਕ ਹੋਈ। ਵੈ ਸਵਧਾਨ ਕੋ ਸਸਤਰ ਧਰੇ, ਸਾਰੇ ਹੀ ਸੂਰਮੇ ਸਾਵਧਾਨ ਹੋ ਗਏ, ਸਸਤਰ ਧਾਰਨ ਕਰ ਲਏ। ਹੋਏ ਅਰੂੜ ਤੁਰੰਗਮ ਉਪਰ, ਘੋੜੇ ਉਪਰ ਸਤਿਗੁਰੂ ਜੀ ਅਸਵਾਰ ਹੋਏ। ਧਾਈ ਮਿਲੇ ਮਨ ਮੋਦ ਪਰੇ, ਸੋ ਦੌੜ ਦੌੜ ਕੇ ਨੇੜੇ ਆ ਰਹੇ ਸਤਿਗੁਰੂ ਜੀ ਦੇ, ਆ ਕੇ ਮਿਲ ਰਹੇ, ਬੜਾ ਚਾਹ ਹੈ ਮਨਾ ਅੰਦਰ। ਪੈਦਲ ਸੈਨ ਚਲੇ ਸਿੱਖ ਸੰਗਤ, ਪੈਦਲ ਫੌਜਾਂ ਹਨ ਨਾਲ, ਸਿੱਖ ਸੰਗਤਾਂ ਚੱਲ ਰਹੀਆਂ ਹਨ ਪੈਦਲ ਵੀ। ਜੇ ਮੁਖ ਦੇਖਣ ਕੇ ਅਬਲਾਖੀ, ਹੁਣ ਸਾਰਿਆਂ ਦੇ ਮਨ ਅੰਦਰ ਭਾਵਨਾ ਹੈ ਵੀ ਸਤਿਗੁਰੂ ਜੀ ਦੇ ਦਰਸ਼ਨ ਹੁਣ ਸਫ਼ਰ ਵਿੱਚ ਤਾਂ ਰੋਜ਼ ਹੋਣਗੇ, ਵੀ ਇੱਥੇ ਤਾਂ ਜਦੋਂ ਸੰਗਤ ਇਕੱਠੀ ਹੋ ਜਾਂਦੀ ਕਈ ਦਿਨਾਂ ਦੇ ਬਾਅਦ ਦਰਸ਼ਨ ਹੁੰਦੇ, ਪਰ ਹੁਣ ਰੋਜ਼ਾਨਾ ਹੀ ਸਤਿਗੁਰੂ ਜੀ ਦੇ ਨਾਲ ਉਹਨਾਂ ਦੇ ਦਰਸ਼ਨ ਹੋਣਗੇ। ਪੰਚ ਸਹਿ ਸੰਗ ਉਦਾਸੀ ਫਕੀਰ, ਹਮੇਸ਼ਾ ਹੀ ਸਤਿਗੁਰੂ ਮਹਾਰਾਜ ਦੇ ਨਾਲ 500 ਉਦਾਸੀ ਮਹਾਤਮਾ ਸਤਿਗੁਰੂ ਜੀ ਦੇ ਨਾਲ ਰਹਿੰਦੇ ਸਨ। ਕੜਾਹ ਕੀ ਦੇਗ ਲਹਿ ਗੁਰ ਆਖੀ, ਸੋ ਇਹਨਾਂ ਨੂੰ ਸ਼ੌਂਕ ਸੀ ਕੜਾਹ ਪ੍ਰਸ਼ਾਦ ਛਕਣ ਦਾ। ਸੋ ਸਤਿਗੁਰੂ ਮਹਾਰਾਜ ਨੇ ਕਿਹਾ ਸੀ ਵੀ ਇਹਨਾਂ 500 ਉਦਾਸੀਆਂ ਵਾਸਤੇ ਰੋਜ਼ ਖੁੱਲ੍ਹਾ ਕੜਾਹ ਪ੍ਰਸ਼ਾਦ ਤਿਆਰ ਹੋਵੇ। ਹੁਣ ਇੱਥੇ ਇੱਕ ਗੱਲ ਹੋਰ ਵਿਚਾਰ ਵਾਲੀ ਹੈ, ਉਸ ਸਮੇਂ ਕੜਾਹ ਪ੍ਰਸ਼ਾਦ ਵਿੱਚ ਖੰਡ ਨਹੀਂ ਸੀ ਪਾਈ ਜਾਂਦੀ। ਇਹ ਜਿਹੜੀ ਚੀਨੀ ਹੈ, ਇਹ ਤਾਂ ਸੰਨ 1868 ਵਿੱਚ ਹਿੰਦੁਸਤਾਨ 'ਚ ਅੰਗਰੇਜ਼ ਲਿਆਏ ਅਤੇ ਇੱਥੇ ਮਿਲ ਲਾਈ ਸੀ ਇਹਨਾਂ ਨੇ। ਦਸ਼ਮੇਸ਼ ਪਿਤਾ ਦੇ ਸੱਚਖੰਡ ਗਮਨ ਤੋਂ ਕਰੀਬਨ 150 ਸਾਲ ਬਾਅਦ ਅੰਗਰੇਜ਼ਾਂ ਨੇ ਚੀਨੀ ਲਿਆਂਦੀ, ਅਤੇ ਇਹ ਤਾਂ ਨਿਰਾ ਬਿਮਾਰੀ ਦਾ ਘਰ ਹੈ। ਅਤੇ ਅੱਜ ਪਤਾ ਨਹੀਂ ਕੈਸੀ ਹਵਾ ਹੈ ਸਾਰੀਆਂ ਥਾਵਾਂ 'ਤੇ, ਕਿੱਥੇ ਕਹੀਏ ਨਹੀਂ, ਸਾਰੀਆਂ ਥਾਵਾਂ 'ਤੇ ਕੜਾਹ ਪ੍ਰਸ਼ਾਦ ਦੀ ਦੇਗ ਜਦੋਂ ਬਣਦੀ ਉਹ ਖੰਡ ਹੀ ਪਾਈ ਜਾਂਦੀ ਹੈ। ਪਰ ਜਦਕਿ ਗੁਰੂ ਸਾਹਿਬ ਤੋਂ 150 ਸਾਲ ਬਾਅਦ ਤੱਕ ਵੀ, ਕਰੀਬਨ 200 ਸਾਲ ਤੱਕ ਵੀ ਖੰਡ ਦੀ ਵਰਤੋਂ ਨਹੀਂ ਹੋਈ। ਕਿਤੇ ਕਿਤੇ ਕੋਈ ਕੋਈ ਪਾਉਂਦਾ, ਵੱਧਦੇ ਵੱਧਦੇ ਪਹਿਲੇ ਬੜਾ ਵਿਰੋਧ ਸੀ, ਅਤੇ ਹੁਣ ਵੀ ਅਜੇ ਵੀ ਜਿਨ੍ਹਾਂ ਨੂੰ ਪਤਾ ਹੈ, ਇੱਕ ਤਾਂ ਇਹਦੀ ਜਿਹੜੀ ਸਫਾਈ ਹੈ ਉਹ ਗੰਧਕ ਦੇ ਨਾਲ ਹੁੰਦੀ, ਜਿਹਦੇ ਪਟਾਕੇ ਗੰਧਕ ਦੇ ਨਹੀਂ, ਜਾਂ ਫਿਰ ਪਸ਼ੂਆਂ ਦੀ ਹੱਡੀਆਂ ਦੇ ਚੂਰੇ ਦੇ ਨਾਲ ਇਹਦੀ ਸਫਾਈ, ਇਸ ਕਰਕੇ ਇਸ ਨੂੰ ਅਪਵਿੱਤਰ ਮੰਨਿਆ ਗਿਆ ਹੈ। ਅਤੇ ਗੰਧਕ ਦਾ ਅਸਰ ਇਹਦੇ ਵਿੱਚ ਹੈ, ਅਤੇ ਗੰਧਕ ਜਦੋਂ ਅੰਦਰ ਜਾਏਗੀ ਫਿਰ ਸਰੀਰ ਵਿੱਚ ਕੀ ਹੋਏਗਾ, ਜਿਹਦੇ ਪਟਾਕੇ ਬਣਦੇ ਹਨ ਉਹ ਗੰਧਕ ਨਾਲ ਸਫਾਈ ਹੋਈ ਹੋਈ ਇਹਦੀ, ਉਹ ਜਦੋਂ ਸਰੀਰ ਵਿੱਚ ਜਾਏਗਾ ਫਿਰ ਹੋਏਗਾ ਕੀ। ਹੁਣ ਜਿੱਥੇ ਖੰਡ ਦੀਆਂ ਮਿੱਲਾਂ ਹਨ ਤੁਸੀਂ ਜਾ ਕੇ ਆਪ ਵੇਖ ਸਕਦੇ ਹੋ, ਜੇ ਕਿਸੇ ਨੂੰ ਸ਼ੱਕ ਹੋਵੇ ਵੀ ਕਿਵੇਂ ਇਹਦੀ ਸਫਾਈ ਹੁੰਦੀ ਹੈ। ਹੁਣ ਉਹ ਅੰਦਰ ਜਾਏਗੀ ਇਹਦੇ ਨਾਲ, ਫਿਰ ਕਈ ਬਿਮਾਰੀਆਂ ਖੰਡ ਨਾਲ ਪੈਦਾ ਹੁੰਦੀਆਂ ਹਨ, ਕੈਂਸਰ ਤੱਕ, ਸ਼ੂਗਰ, ਹੋਰ ਬਹੁਤ ਬਿਮਾਰੀਆਂ, BP ਹਾਈ ਹੋਣਾ, ਇਹ ਸਭ ਖੰਡ ਦਾ ਦੋਸ਼ ਹੈ। ਅਤੇ ਅੱਜ ਤਾਂ ਇਸ ਨੂੰ ਚਿੱਟਾ ਜ਼ਹਿਰ, ਮਿੱਠਾ ਜ਼ਹਿਰ ਇਹ ਕਿਹਾ ਜਾ ਰਿਹਾ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਵਿਚਾਰ ਕਰਨੀ ਚਾਹੀਦੀ ਹੈ ਵੀ ਜੋ ਗੁਰੂ ਸਾਹਿਬ ਦੇ ਸਮੇਂ ਗੁੜ ਦੀ, ਸ਼ੱਕਰ ਦੀ ਵਰਤੋਂ ਹੁੰਦੀ ਸੀ,
ਕੜਾ ਪ੍ਰਸ਼ਾਦ ਦੀ ਦੇਗ ਵਿੱਚ ਉਹੀ ਵਰਤੋਂ ਹੋਵੇ। ਅਤੇ ਹੁਣ ਗੁੜ ਦਾ ਪ੍ਰਸ਼ਾਦ ਤੁਸੀਂ ਜਿੰਨਾ ਮਰਜ਼ੀ ਖਾ ਲਓ ਹਜ਼ਮ ਹੋ ਜਾਂਦਾ, ਉਹਦੇ ਨਾਲ ਸ਼ੂਗਰ ਵੀ ਨਹੀਂ ਹੁੰਦੀ। ਅਤੇ ਤਾਕਤ ਵੀ ਗੁੜ ਵਿੱਚ ਵੀ ਬੜੀ ਤਾਕਤ ਹੁੰਦੀ ਹੈ। ਸੋ ਚੀਨੀ ਵਿੱਚ ਕੋਈ ਤਾਕਤ ਨਹੀਂ ਹੈ, ਤੁਹਾਡੀ ਤਾਕਤ ਨੂੰ ਅੰਦਰੋਂ ਖਤਮ ਕਰਦੀ ਹੈ। ਚੀਨੀ ਦਾ ਮਿੱਠਾ ਤਾਂ ਹੈ ਪਰ ਇਹਦੇ 'ਚ ਤਾਕਤ ਕੋਈ ਨਹੀਂ, ਇਹ ਤੁਹਾਡੀ ਤਾਕਤ ਨੂੰ ਅੰਦਰੋਂ ਚੂਸਦੀ ਹੈ, ਖਤਮ ਕਰਦੀ, ਬਿਮਾਰੀਆਂ ਪੈਦਾ ਕਰਦੀ ਹੈ। ਹੁਣ ਉਸ ਸਮੇਂ ਪੁਰਾਣੇ ਜਿਹੜੇ ਸਿੱਖਾਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਵੀ ਕਈ ਪੰਜ ਸਿਰ ਕੜਾਹ ਪ੍ਰਸ਼ਾਦ ਛਕ ਜਾਂਦੇ ਸਨ। ਜੇ ਖੰਡ ਵਾਲਾ ਤੁਸੀਂ 2-4 ਦਿਨ ਰੱਜ ਕੇ ਖਾ ਲਓ ਤਾਂ ਦੇਖੋ ਫਿਰ ਸ਼ੂਗਰ ਕਿੱਥੇ ਜਾਂਦੀ ਹੈ, ਤੁਹਾਡੀ ਹੋਰ ਵੀ BP ਹਾਈ ਬਹੁਤ ਕੁਛ ਹੋ ਜਾਏਗਾ। ਇਸ ਵਾਸਤੇ ਕੜਾਹ ਪ੍ਰਸ਼ਾਦ ਦੀ ਦੇਗ ਪੁਰਾਤਨ ਮਰਿਆਦਾ ਨੂੰ ਧਿਆਨ ਵਿੱਚ ਰੱਖ ਕੇ ਗੁੜ ਸ਼ੱਕਰ ਦੀ ਜੇ ਹੋਵੇ ਤਾਂ ਉਹ ਬਹੁਤ ਸੁਖਦਾਈ ਹੋਏਗੀ, ਤਾਕਤ ਵਾਲੀ ਵੀ ਹੋਏਗੀ, ਹਾਜ਼ਮੇਦਾਰ ਵੀ ਹੋਏਗੀ। ਹੁਣ ਅਸੀਂ ਲੋਕ ਜਦੋਂ ਪਹਿਲਾਂ ਪੰਜਾਬ ਵਿੱਚ ਪਿੰਡਾਂ 'ਚ ਪਾਠ ਕਰੀਦਾ ਸੀ ਸਹਿਜ ਪਾਠ, ਉਦੋਂ ਸਾਡੀਆਂ ਮਾਤਾਵਾਂ ਭੈਣਾਂ ਕਹਿੰਦੀਆਂ ਵੀ ਬਾਬਾ ਬੋਲਦਾ ਹੈ, ਜ਼ੋਰ ਲੱਗਦਾ ਹੈ, ਉਹ ਸ਼ੱਕਰ ਅਤੇ ਘਿਓ ਦੇ ਦਿੰਦੀਆਂ ਕੌਲੀ ਭਰ ਕੇ, ਅਤੇ ਆਰਾਮ ਨਾਲ ਛੱਕ ਜਾਈਦਾ, ਹਜ਼ਮ ਵੀ ਹੋ ਜਾਂਦਾ ਸੀ, ਕੋਈ ਤਕਲੀਫ ਹੀ ਨਹੀਂ ਸੀ ਹੁੰਦੀ। ਸੋ ਇਹ ਹਾਜ਼ਮੇਦਾਰ ਹੈ ਗੁੜ ਜਿਹੜਾ ਹੈ, ਅਤੇ ਜੇ ਘਿਓ ਵਿੱਚ ਪਾਇਆ ਜਾਵੇ ਤਾਂ ਬਹੁਤ ਸੁਖਦਾਈ ਮੰਨਿਆ ਹੈ, ਤਾਕਤਵਰ ਵੀ ਹੈ। ਸੋ ਰੋਹ ਵਿਚਾਰ, ਉਸ ਸਮੇਂ ਜਿਹੜਾ ਕੜਾਹ ਪ੍ਰਸ਼ਾਦ ਬਣਦਾ ਸੀ ਕਰੀਬਨ 200 ਸਾਲ ਤੱਕ, ਸਤਿਗੁਰੂ ਜੀ ਸੱਚਖੰਡ ਗਮਨ 1708 8 ਸਨ ਵਿੱਚ ਕਰਦੇ ਹਨ, ਅੰਗਰੇਜ਼ ਖੰਡ ਲੈ ਕੇ ਆਏ 1868 ਸਨ ਦੇ ਵਿੱਚ। ਸੋ ਰੋਹ ਵਿਚਾਰ, ਉਦੋਂ ਲੋਕ ਬੜਾ ਵਿਰੋਧ ਕਰਦੇ ਸਨ ਪਿੰਡਾਂ ਦੇ, ਸ਼ਹਿਰਾਂ ਵਿੱਚ ਵੀ ਇਹ ਤਾਂ ਬੜੀ ਮਾੜੀ ਚੀਜ਼ ਅੰਗਰੇਜ਼ਾਂ ਨੇ ਦੇ ਦਿੱਤੀ ਹੈ, ਤਾਂ ਪਸ਼ੂਆਂ ਦੀਆਂ ਹੱਡੀਆਂ ਹਨ, ਇਹ ਹੈ ਉਹ। ਸੋ ਬੜੀ ਨਫ਼ਰਤ ਕਰਦੇ ਸਨ, ਪਰ ਹੌਲੀ ਹੌਲੀ ਹੁਣ ਘਰ ਕਰ ਗਈ ਹੈ ਰੋਹ ਵਿਚਾਰ। ਸੋ ਕੜਾਹ ਪ੍ਰਸ਼ਾਦ ਖੁੱਲ੍ਹਾ ਉਹਨਾਂ ਵਾਸਤੇ ਤਿਆਰ ਹੁੰਦਾ ਉਦਾਸੀ ਸਾਧੂਆਂ ਦੇ ਲਈ, ਹੋਰ ਬਹੀਰ ਚੱਲਿਓ ਸੰਗ ਦੀਰਗ, ਹੋਰ ਵੀ ਬਹੁਤ ਸਾਰੀ ਬਹੀਰ ਨਾਲ ਚੱਲ ਰਹੀ ਹੈ, ਹੁਣ ਗਿਣੈ ਗਿਣਤੀ ਕਰ ਸਾਖੀ। ਸੋ ਕਿੰਨੀ ਕੁ ਗਿਣਤੀ ਕਰੀਏ, ਕਿੰਨੀ ਕੁ ਸੰਗਤ ਹੋਰ ਨਾਲ ਅਣਗਿਣਤ ਹੈ, ਜਰ ਘੰਟਣ ਕੇਠਣ ਕਰ। ਸੋ ਜਿਹੜੇ ਹਾਥੀ ਹਨ ਉਹਨਾਂ ਦੇ ਗਲਾਂ ਵਿੱਚ ਘੜਿਆਲ ਬੰਨੇ ਹੋਏ, ਜਿਨ੍ਹਾਂ ਦੇ ਚੱਲਣ ਦੀ ਆਵਾਜ਼ ਹੁੰਦੀ ਹੈ, ਰੰਗਮ ਪੋਰਣ ਧੂਲ ਉਠਾਈ, ਤੇ ਘੋੜਿਆਂ ਦੇ ਗਲਾਂ ਦੇ ਵਿੱਚ ਵੀ ਟੱਲੀਆਂ ਬੰਨੀਆਂ ਹੋਈਆਂ, ਤੇ ਘੋੜੇ ਜਦੋਂ ਦੌੜਦੇ ਹਨ ਧੂੜ ਉੱਡਦੀ ਹੈ, ਕੇਤਕ ਪੈਦਲ ਸੈਨ ਸੁਚੇਤ, ਕਈ ਫੌਜਾਂ ਜੋ ਹੈ ਪੈਦਲ ਚੱਲਦੀਆਂ ਹਨ, ਆਨੰਦਪੁਰੇ ਮਹਿ ਰਾਖ ਟਿਕਾਈ, ਕੁਝ ਫੌਜ ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਵੀ ਛੱਡੀ ਹੈ ਵੀ ਇੱਥੋਂ ਦੀ ਵੀ ਦੇਖਭਾਲ, ਇੱਥੇ ਵੀ ਪਹਿਰਾ ਹੋਵੇ, ਸੂਰਜ ਮਲ ਕੇ ਨੰਦਨ ਦਵੈ। ਸੋ ਸੂਰਜ ਮਲ ਜੀ ਦੇ ਪੋਤਰੇ ਸਨ, ਸੂਰਜ ਮਲ ਜੀ ਸਤਿਗੁਰੂ ਮਹਾਰਾਜ ਦੇ ਤਾਇਆ ਜੀ ਸਨ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵੱਡੇ ਭਰਾ ਅਤੇ ਬਾਬਾ ਗੁਰਦਿੱਤਾ ਜੀ ਤੋਂ ਛੋਟੇ ਸਨ। ਇਹਨਾਂ ਦੇ ਸਪੁੱਤਰ ਦਾ ਨਾਮ ਦੀਪ ਚੰਦ ਸੀ, ਇਹ ਕਹਿੰਦੇ ਜਲਦੀ ਚੜ੍ਹਾਈ ਕਰ ਗਏ। ਇਹਨਾਂ ਦੇ ਪੁੱਤਰ ਸਨ ਅੱਗੇ ਸ਼ਿਆਮ ਸਿੰਘ ਅਤੇ ਗੁਲਾਬ ਰਾਏ, ਜੋ ਸਤਿਗੁਰੂ ਜੀ ਦੀ ਆਯੂ ਦੇ ਕਰੀਬਨ ਬਰਾਬਰ ਹੀ ਸਨ। ਸੋ ਉਹਨਾਂ ਨੂੰ ਵੀ ਆਨੰਦਪੁਰ ਸਾਹਿਬ ਛੱਡਿਆ, ਤਿਨਕੋ ਸਾਵਧਾਨ ਕਰਿਓ ਤਿਸ ਥਾਈ, ਸਾਰਿਆਂ ਨੂੰ ਕਿਹਾ ਵੀ ਆਨੰਦਪੁਰ ਸਾਵਧਾਨ ਹੋ ਕੇ ਰਹਿਣਾ, ਹੋਰ ਮਸੰਦ ਕੋ ਛੋੜਨ ਕੀ ਨਸ, ਹੋਰ ਵੀ ਕਈ ਮੁਖੀ ਮਸੰਦਾਂ ਨੂੰ ਵੀ ਛੱਡਿਆ, ਲੈ ਸੁਤ ਜੋ ਸਭ ਕੀ ਪਿਛਵਾਈ, ਵੀ ਪਿੱਛੇ ਸਾਰੀ ਸੰਗਤ ਜੋ ਆਉਣ ਜਾਣ ਵਾਲੀ ਹੈ ਉਹਨਾਂ ਦੀ ਸੇਵਾ ਸੰਭਾਲ ਹੁੰਦੀ ਰਹੇ, ਦੂਰ ਲੋ ਸੰਗ ਗਏ ਸਗਰੇ ਪੁਨ।
ਸੋ ਦੂਰ ਤੱਕ ਸਤਿਗੁਰੂ ਮਹਾਰਾਜ ਨੂੰ ਛੱਡਣ ਵਾਸਤੇ ਗਏ, ਜਿਨ੍ਹਾਂ ਦੀ ਡਿਊਟੀ ਸੀ ਉੱਥੇ ਰਹਿਣ ਦੀ। ਧੀਰਜ ਪਾਖ ਕੈ ਦੀਨ ਹਟਾਈ, ਸਤਿਗੁਰੂ ਜੀ ਨੇ ਹੌਸਲਾ ਦਿੱਤਾ ਤੇ ਵਾਪਸ ਮੋੜ ਦਿੱਤਾ। ਆਏ ਗਏ ਪੁਰ ਕੀਰਤ ਮੈਂ ਗੁਰ, ਕਿਉਂ ਫਿਰ ਸਤਿਗੁਰੂ ਮਹਾਰਾਜ ਜੀ ਕੀਰਤਪੁਰ ਆ ਗਏ। ਗੁਰ ਪੂਰਨ ਪੂਰਬ ਕੀਨ ਨਿਵੇਸੂ, ਸੋ ਪੂਰਨ ਸਤਿਗੁਰੂ ਮਹਾਰਾਜ ਜੀ ਨੇ ਸੋ ਪਹਿਲਾ ਜੋ ਹੈ ਪੜਾ ਆ ਕੇ ਕੀਰਤਪੁਰ ਸਾਹਿਬ ਕੀਤਾ ਹੈ। ਆਇਸ ਪਾਇ ਤਿਹਾਵਲ ਕੋ, ਬਸ ਸਤਿਗੁਰੂ ਮਹਾਰਾਜ ਦਾ ਜਦੋਂ ਆਉਣਾ ਸੁਣਿਆ ਤੇ ਕੜਾ ਪ੍ਰਸ਼ਾਦ ਤਿਆਰ ਹੋਇਆ। ਤਤਕਾਲ ਕਰਿਓ ਤਹਿ ਲਿਆਏ ਵਿਸੇਸੂ, ਸੋ ਤੁਰੰਤ ਹੀ ਕੜਾ ਪ੍ਰਸ਼ਾਦ ਤਿਆਰ ਕਰਾ ਕੇ ਸਤਿਗੁਰੂ ਜੀ ਦੇ ਹਜ਼ੂਰ ਕੋਲ ਲੈ ਆਏ। ਸ੍ਰੀ ਹਰਗੋਬਿੰਦ ਕੇ ਇਸ ਸਥਾਨ, ਸੋ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਅਸਥਾਨ ਜਿੱਥੇ ਸੱਚਖੰਡ ਗਮਨ ਕੀਤਾ। ਗਏ ਗੁਰ ਗੋਬਿੰਦ ਸਿੰਘ ਸੁਰੇਸੂ, ਸੋ ਆਪਣੇ ਦਾਦਾ ਜੀ ਦੇ ਅਸਥਾਨ ਤੇ ਜੋ ਦੇਵਤਿਆਂ ਦੇ ਵੀ ਦੇਵਤੇ ਮਹਾਨ ਪ੍ਰਕਾਸ਼ਮਾਨ ਸਤਿਗੁਰੂ ਜੀ ਗਏ ਹਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬੰਦ ਉਬੈ ਕਰ ਬੰਧਨ ਕੀਨ, ਕਿਉਂ ਆਪਣੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਨਮਸਕਾਰ ਕੀਤੀ। ਦੇਵ ਵਰਤਾਏ ਵਿਸਾਲ ਅਸੇਸੂ, ਫਿਰ ਉੱਥੇ ਕੜਾ ਪ੍ਰਸ਼ਾਦ ਬਹੁਤ ਖੁੱਲਾ ਸਾਰੀ ਸੰਗਤ ਨੂੰ ਵੰਡਿਆ ਗਿਆ। ਆਨ ਜੇ ਥਾਨ ਜਥੋਚਿਤ ਜਾਨ, ਸੋ ਹੋਰ ਜਿਵੇਂ ਜਿਵੇਂ ਯੋਗ ਸੀ ਸਾਰਿਆਂ ਦੇ ਆਸਨ ਲਵਾਏ ਗਏ। ਸਵੈ ਬਿਦਠਾਨ ਗਏ ਨਿਜ ਡੇਰੇ, ਕਿਉਂ ਫਿਰ ਸਤਿਗੁਰੂ ਮਹਾਰਾਜ ਜੀ ਸੋ ਅੰਦਰ ਮਹਿਲਾਂ ਵਿੱਚ ਆ ਗਏ ਕੀਰਤਪੁਰ ਤੇ ਸਭ ਦੇ ਡੇਰੇ ਲਗਾਏ ਗਏ ਹਨ। ਜੇਪੁਰ ਕੀਰਤ ਕੇ ਨਰ ਨਾਰ, ਜਿਹੜੇ ਇਸਤਰੀਆਂ ਪੁਰਸ਼ ਕੀਰਤਪੁਰ ਸਾਹਿਬ ਵਿੱਚ ਰਹਿਣ ਵਾਲੇ, ਗੁਰੂ ਦਰ ਸੇ ਰਿਦ ਮੋਦ ਕਨੇਰੇ, ਸਤਿਗੁਰੂ ਜੀ ਦਾ ਦਰਸ਼ਨ ਕਰਕੇ ਸਾਰੇ ਬੜੇ ਪ੍ਰਸੰਨ ਹੋਏ। ਬੇਤ ਅਕੋਰ ਜਥਾ ਸਕਤੀ ਜਨ, ਜਿਵੇਂ ਜਿਵੇਂ ਜਿਹਦੇ ਵਿੱਚ ਸਮਰੱਥਾ ਹੈ ਸਤਿਗੁਰੂ ਜੀ ਦੇ ਅੱਗੇ ਭੇਟਾ ਰੱਖ ਕੇ ਨਮਸਕਾਰਾਂ ਕਰਦੇ। ਸੋਡਨ ਕੇ ਤਹਿ ਧਾਮ ਬਸੇਰੇ, ਬਹੁਤ ਸਾਰੇ ਸੋਢੀਆਂ ਦੇ ਘਰ ਉੱਥੇ ਵਸਦੇ ਹਨ। ਕੀਰਤਪੁਰ ਨਗਰ ਬਾਬਾ ਗੁਰਦਿੱਤਾ ਜੀ ਨੇ ਵਸਾਇਆ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਆਗਿਆ ਦੇ ਨਾਲ। ਰਹਿਣ ਮੈਂ ਖਾਨ ਰੂਪਾਨ ਕਰੇ, ਰਾਤ ਨੂੰ ਲੰਗਰ ਪ੍ਰਸ਼ਾਦਾ ਛਕਿਆ, ਨੀਂਦ ਬਸੀ ਪੁਨ ਜਾਗ ਸਵੇਰੇ। ਅੰਮ੍ਰਿਤ ਵੇਲੇ ਸਤਿਗੁਰੂ ਮਹਾਰਾਜ ਡੇਢ ਪਹਿਰ ਰਾਤ ਰਹਿੰਦਿਆਂ ਜਾਗਦੇ, ਡੇਢ ਵਜੇ ਅੰਮ੍ਰਿਤ ਵੇਲੇ ਇਸ ਤਰ੍ਹਾਂ ਸਤਿਗੁਰੂ ਜੀ ਜਾਗੇ ਹਨ। ਸੋਚ ਸਨਾਨ ਕੋਠਾਨ ਪਲੇ ਭਟ, ਸੋ ਕਿਰਿਆ ਸੋਧੀ ਇਸ਼ਨਾਨ ਕੀਤਾ। ਸਾਰੇ ਸੂਰਮੇ ਵੀ 3 ਵਜੇ ਸਾਰੇ ਸੂਰਮੇ ਜਾਗ ਜਾਂਦੇ ਸਨ, ਫੌਜਾਂ ਸਾਰੀਆਂ, ਉਹ ਵੀ ਸਾਰੇ ਜਾਗ ਗਏ। ਇਸ਼ਨਾਨ ਪਾਣੀ ਕੀਤਾ, ਸਾਰਿਆਂ ਨਿਤਨੇਮ ਕੀਤਾ, ਬਾਣੀ ਪੜ੍ਹ ਕੇ ਤਿਆਰ ਹੋਏ। ਆਇਦ ਧਾਰ ਪਏ ਅਸਵਾਰਾ, ਜਦੋਂ ਦਿਨ ਚੜਿਆ ਸ਼ਸਤਰ ਧਾਰ ਕੇ ਸਾਰੇ ਅਸਵਾਰ ਹੋ ਗਏ। ਬ੍ਰਿੰਦ ਤੁਰੰਗ ਮਤੰਗ ਸਜੇ ਬਡ, ਸੋ ਘੋੜੇ ਹਾਥੀ ਸਾਰੇ ਹੀ ਸਜੇ ਹਨ। ਬਾਜ ਉੱਠਿਓ ਰਣਜੀਤ ਨਗਾਰਾ, ਉੱਥੋਂ ਚੱਲਣ ਵਾਸਤੇ ਰਣਜੀਤ ਨਗਾਰਾ ਵਜਿਆ। ਪੰਥ ਪ੍ਰਿਆਤ ਅਖੇਰਣ ਖੇਲਤ, ਸਤਿਗੁਰੂ ਮਹਾਰਾਜ ਜੀ ਰਸਤੇ ਵਿੱਚ ਸ਼ਿਕਾਰ ਖੇਡਦੇ ਹੋਏ ਤੁਰੇ ਜਾਂਦੇ ਹਨ। ਉੱਪਰ ਆਨੰਦ ਵੇਸ ਕੋ ਡਾਰਾ, ਉੱਥੋਂ ਚੱਲ ਕੇ ਕੀਰਤਪੁਰ ਸਾਹਿਬ ਤੋਂ ਸਤਿਗੁਰੂ ਜੀ ਨੇ ਰੋਪੜ ਪੜਾ ਕੀਤਾ। ਰਾਤ ਬਿਤਾਏ ਜਥਾ ਸੁਖ ਸੰਗ, ਸੁਖ ਦੇ ਨਾਲ ਸਤਿਗੁਰੂ ਜੀ ਨੇ ਰਾਤ ਬਿਤਾਈ। ਚੜੇ ਦਿਨ ਪੈ ਦਿਨ ਮੈਂ ਚਲ ਪੰਥ ਮਝਾਰਾ, ਇਸ ਤਰ੍ਹਾਂ ਫਿਰ ਅਗਲੇ ਦਿਨ ਸਵੇਰੇ ਰੋਪੜ ਤੋਂ ਸਤਿਗੁਰੂ ਮਹਾਰਾਜ ਚੱਲੇ। ਈਖਦ ਕੋਸ ਆਨੰਦ ਸੁ ਚਾਲਤ, ਹੁਣ ਸਤਿਗੁਰੂ ਜੀ ਥੋੜਾ ਥੋੜਾ ਪੈਂਡਾ ਕਰਦੇ ਹਨ, ਬਹੁਤਾ ਲੰਮਾ ਸਫ਼ਰ ਨਹੀਂ ਕਰਦੇ। ਸੋ ਹੁਣ ਆਨੰਦਪੁਰ ਸਾਹਿਬ ਤੋਂ 5-6 ਮੀਲ ਕੀਰਤਪੁਰ ਸਾਹਿਬ, ਤੇ ਕੀਰਤਪੁਰ ਸਾਹਿਬ ਤੋਂ ਰੋਪੜ ਵੀ ਨੇੜੇ ਹੈ। ਉਹ ਥੋੜਾ ਥੋੜਾ ਪੈਂਡਾ ਕਰਦੇ ਸਤਿਗੁਰੂ ਜੀ ਆਰਾਮ ਨਾਲ ਚੱਲ ਰਹੇ ਹਨ। ਰਾਤ ਮੈਂ ਘਾਲਤ ਦੀਰਗ ਡੇਰਾ, ਰਾਤ ਨੂੰ ਸਤਿਗੁਰੂ ਜੀ ਪੜਾ ਕਰਦੇ ਆਉਂਦੇ। ਕੂਚ ਪੈ ਕੂਚ ਚਲੇ ਮਗ ਜਾਤ, ਕਿਉਂ ਡੇਰਾ ਕੂਚ ਦਰ ਕੂਚ ਕਰਦੇ ਹੋਏ ਤੁਰੇ ਜਾ ਰਹੇ ਹਨ। ਪਹਾੜਨ ਹੇਰਤ ਨੀਰ ਹੀ ਨੇਰਾ, ਸੋ ਪਹਾੜਾਂ ਨੂੰ ਵੇਖਦੇ ਹੋਏ
ਨੇੜੇ ਨੇੜੇ ਪਹਾੜ ਹਨ ਤੁਰੇ ਜਾਂਦੇ ਪੰਥ ਉਲੰਘ ਗਏ ਜਬ ਕੇਤਕ ਜਦੋਂ ਸਤਿਗੁਰੂ ਜੀ ਕਾਫੀ ਰਸਤਾ ਲੰਘ ਗਏ ਸੈਲ ਸਮੀਪ ਪਾ ਨਾਹਣ ਕੇਰਾ ਸੋ ਪਤਾ ਲੱਗਿਆ ਵੀ ਨਾਹਣ ਦਾ ਜਿਹੜਾ ਪਹਾੜ ਹੈ ਨੇੜੇ ਆ ਗਿਆ ਉਪਤ ਕੋ ਸੁਧ ਪ੍ਰਾਪਤ ਪੀ ਨਾਹਣ ਦੇ ਰਾਜੇ ਮੇਦਨੀ ਪ੍ਰਕਾਸ਼ ਨੂੰ ਖਬਰ ਹੋ ਗਈ ਹੋਏ ਤਿਆਰ ਚਲਿਓ ਚਿਤ ਚਾਪ ਬਡੇਰਾ ਮਨ ਅੰਦਰ ਬੜਾ ਚਾਅ ਹੈ ਸਤਿਗੁਰੂ ਜੀ ਦੇ ਆਉਣ ਦਾ ਤਿਆਰ ਹੋ ਕੇ ਚਲਿਆ ਨਾਰਾਜ ਛੰਦ ਚਲਿਓ ਸਮਾਜ ਸੰਗ ਲੀਨ ਸੈਨ ਕੋ ਬਨਾਇਕ ਇਸ ਤਰ੍ਹਾਂ ਫਿਰ ਆਪਦੀ ਫੌਜ ਨੂੰ ਤਿਆਰ ਕੀਤਾ ਆਪਦੇ ਵਜ਼ੀਰ ਅਮੀਰ ਅਹਿਲਕਾਰ ਸਾਰਿਆਂ ਨੂੰ ਪੂਰੀ ਸਾਜ਼ਿਸ਼ ਦੇ ਨਾਲ ਤਿਆਰ ਕਰਕੇ ਸਤਿਗੁਰੂ ਜੀ ਨੂੰ ਅੱਗੋਂ ਲੈਣ ਵਾਸਤੇ ਚੱਲਿਆ ਮੇਦਨੀ ਪ੍ਰਕਾਸ਼ ਭੂਪ ਦੂਤ ਕੋ ਮਿਲਾਇਕ ਇਸ ਤਰ੍ਹਾਂ ਮੇਦਨੀ ਪ੍ਰਕਾਸ਼ ਕਿਉਂਕਿ ਉਹਨੇ ਸਤਿਗੁਰੂ ਦੇ ਦਰਸ਼ਨ ਪਹਿਲੀ ਵਾਰ ਕਰਨੇ ਸਨ ਇਸ ਕਰਕੇ ਜਿਹੜਾ ਦੂਤ ਉਹਦੀ ਚਿੱਠੀ ਲੈ ਕੇ ਗਿਆ ਸੀ ਉਸ ਨੂੰ ਵੀ ਨਾਲ ਲੈ ਲਿਆ ਤਰੇ ਪਹਾੜ ਤੀਰ ਕੇ ਨਵੇਸ ਜਾਨ ਦਿਆਲ ਕੋ ਸੋ ਜਾਣਿਆ ਵੀ ਸਤਿਗੁਰੂ ਜੀ ਨੇ ਪਹਾੜੀ ਤੋਂ ਹੇਠਾਂ ਕਿਉਂਕਿ ਨਾਹਣ ਇਹ ਉੱਪਰ ਪਹਾੜੀ ਦੀ ਚੋਟੀ ਤੇ ਵਸਿਆ ਹੈ ਵੀ ਪਹਾੜੀ ਤੋਂ ਹੇਠਾਂ ਸਤਿਗੁਰੂ ਜੀ ਨੇ ਪੜਾ ਕੀਤਾ ਹੋਇਆ ਹੈ ਬਿਆਨ ਕੀਨ ਆਏ ਗੋ ਸਮੀਪ ਤਾਤ ਕਾਲ ਕੋ ਸੋ ਉਥੋਂ ਚੱਲ ਕੇ ਪਹਾੜੀ ਤੋਂ ਆਪਣੀ ਰਾਜਧਾਨੀ ਤੋਂ ਹੇਠਾਂ ਜਿੱਥੇ ਸਤਿਗੁਰੂ ਜੀ ਦਾ ਡੇਰਾ ਸੀ ਤੁਰੰਤ ਆ ਗਿਆ ਅਕੂਰ ਲੈ ਤੂ ਰੰਗ ਸੋ ਸੁਚੀਰ ਬ੍ਰਿੰਦ ਬਿੱਤ ਕੋ ਹੁਣ ਸਤਿਗੁਰੂ ਮਹਾਰਾਜ ਨੂੰ ਮਿਲਣ ਵਾਸਤੇ ਪਹਿਲਾਂ ਇਸ ਨੇ ਬੜੀਆਂ ਕੀਮਤੀ ਭੇਟਾਵਾਂ ਲਈਆਂ ਭੇਟਾ ਦੇਣ ਵਾਸਤੇ ਘੋੜੇ ਲਏ ਬੜੇ ਕੀਮਤੀ ਇਸ ਨੇ ਬਸਤਰ ਲਏ ਬਹੁਤ ਸਾਰਾ ਧਨ ਲਿਆ ਮਿਲੇ ਸੋ ਹੱਥ ਜੋੜ ਕੇ ਆਨੰਦ ਕੀਨ ਚਿੱਤ ਕੋ ਸਤਿਗੁਰੂ ਮਹਾਰਾਜ ਨੂੰ ਹੱਥ ਜੋੜੇ ਚਰਨਾਂ ਤੇ ਨਮਸਕਾਰ ਕਰਕੇ ਬਹੁਤ ਪ੍ਰਸੰਨ ਚਿੱਤ ਹੋ ਕੇ ਮਿਲਿਆ ਪਦਾਰ ਬਿੰਦ ਬੰਦ ਨਾ ਕਰੀ ਸਰੂਪ ਦੇਖਿਓ ਸਤਿਗੁਰੂ ਜੀ ਦਾ ਸਰੂਪ ਵੇਖਦਿਆ ਹੀ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ ਪ੍ਰਭੂ ਮੁਕੁੰਦ ਬੂਝਿਓ ਆਨੰਦ ਹੈ ਅਸੇਖਿਓ ਸਤਿਗੁਰੂ ਕਹਿਣ ਲੱਗੇ ਰਾਜਨ ਬਾਕੀ ਸਾਰੀ ਰਾਜੀ ਖੁਸ਼ੀ ਹੈ ਤੁਸੀਂ ਗੁਰੂ ਸੋ ਰਾਵਰੀ ਪ੍ਰਮੋਦ ਮੋਹਿ ਦੀਨਿਓ ਰਾਜਾ ਕਹਿੰਦਾ ਮੇਦਨੀ ਪ੍ਰਕਾਸ਼ ਮਹਾਰਾਜ ਆਪਨੇ ਤਾਂ ਮੈਨੂੰ ਬੜੀਆਂ ਖੁਸ਼ੀਆਂ ਬਖਸ਼ੀਆਂ ਹਨ ਅੱਜ ਤਾਂ ਮੈਂ ਬੜਾ ਖੁਸ਼ ਹਾਂ ਆਪਨੇ ਬਹੁਤ ਮੈਨੂੰ ਖੁਸ਼ੀ ਬਖਸ਼ੀ ਹੈ ਬਸੀ ਰਹੋ ਸਨੇਹ ਕੇ ਅਛੇ ਇਹ ਕੀ ਨਿਓ ਮਹਾਰਾਜ ਇਹ ਤਾਂ ਹੁਣ ਸਾਰੇ ਜਾਣਦੇ ਹਨ ਗੋਬਿੰਦ ਭਾਉ ਭਗਤ ਦਾ ਭੁੱਖਾ ਆਪ ਤਾਂ ਪ੍ਰੇਮਾ ਭਗਤੀ ਦੇ ਭੁੱਖੇ ਹੋ ਆਪ ਤਾਂ ਰਾਜਿਆਂ ਦੇ ਰਾਜੇ ਮਹਾਰਾਜਿਆਂ ਦੇ ਮਹਾਰਾਜੇ ਹੋ ਸੋ ਆਪ ਤਾਂ ਪ੍ਰੇਮ ਦੇ ਵਸੀ ਹੋ ਤੇ ਪ੍ਰੇਮ ਦੇ ਵਸ ਹੋ ਕੇ ਆਪਨੇ ਮੈਨੂੰ ਆ ਕੇ ਦੀਦਾਰ ਬਖਸ਼ੇ ਹਨ ਦਿਓ ਦੀਦਾਰ ਆਣ ਕੇ ਨਿਹਾਲ ਕੇ ਸੰਭਾਲਿਓ ਸੋ ਮੈਨੂੰ ਆ ਕੇ ਦੀਦਾਰ ਦੇ ਕੇ ਆਪਣਾ ਜਾਣ ਕੇ ਮੈਨੂੰ ਸੰਭਾਲ ਲਿਆ ਸਤਿਗੁਰੂ ਜੀ ਤੁਸੀਂ ਆਪਣਾ ਜਾਣ ਕੇ ਮੈਨੂੰ ਰੱਖ ਲਿਆ ਮੈਨੂੰ ਤੁਸੀਂ ਸੰਭਾਲ ਲਿਆ ਹੈ ਮਨੋਰਥਾਨ ਪੂਰੇ ਚਰਨ ਦੇ ਸਿਖਾ ਲਿਓ ਮਹਾਰਾਜ ਮੇਰੇ ਮਨ ਦੇ ਤਾਂ ਸਾਰੇ ਮਨੋਰਥ ਪੂਰੇ ਹੋ ਗਏ ਜਦੋਂ ਇਹ ਮੇਰੇ ਦੇਸ਼ ਵਿੱਚ ਮੇਰੇ ਇਲਾਕੇ ਵਿੱਚ ਤੁਹਾਡੇ ਚਰਨ ਪੈ ਗਏ ਮੈਂ ਤਾਂ ਬੜਾ ਹੀ ਪ੍ਰਸੰਨ ਹਾਂ ਪੁਨੀਤ ਭੋਨ ਕੀਜੀਏ ਲਖੋ ਸੋ ਦਾਸ ਮੋਹਿ ਕੋ ਆਪਣਾ ਦਾਸ ਜਾਣ ਕੇ ਮਹਾਰਾਜ ਹੁਣ ਮੇਰੇ ਮਹਿਲਾਂ ਵਿੱਚ ਚੱਲੋ ਮੇਰੇ ਮਹਿਲਾਂ ਨੂੰ ਪਵਿੱਤਰ ਕਰੋ ਅਖੇਰ ਖੇਲ ਭਾਵ ਤੇ ਬਿਲੋਕ ਬ੍ਰਿੰਦ ਕੋਹ ਕੋ ਸੋ ਮਹਾਰਾਜ ਇੱਧਰ ਬਹੁਤ ਸੁੰਦਰ ਜੰਗਲ ਹਨ ਮਨ ਪਾਉਂਦਾ ਆਪ ਜੀ ਨੇ ਸ਼ਿਕਾਰ ਖੇਡਣਾ ਬਿਨੈ ਬਖਾਨ ਏ ਬਪੂਪ ਮੇਦਨੀ ਪ੍ਰਕਾਸ਼ਿਆ ਇਸ ਤਰ੍ਹਾਂ ਮੇਦਨੀ ਪ੍ਰਕਾਸ਼ ਸਤਿਗੁਰੂ ਮਹਾਰਾਜ ਨੂੰ ਬੇਨਤੀ ਕਰਦਾ ਹੋਇਆ ਕੰਧ ਕੀਨ ਤਿਆਰ ਕੋ ਸੋ ਲੈ ਚਲਿਓ ਅਵਾਸੀਆ ਇਸ ਤਰ੍ਹਾਂ ਸਤਿਗੁਰੂ ਜੀ ਨੂੰ ਤਿਆਰ ਕੀਤਾ ਤੇ ਆਪਣੇ ਮਹਿਲਾਂ ਨੂੰ ਲੈ ਕੇ ਚੱਲਿਆ ਅਗਲੀ ਵਿਚਾਰ ਕੱਲ ਦੇ ਪ੍ਰਕਰਨ ਅੰਦਰ ਸਮਾਂ ਹੋ ਗਿਆ ਆਓ ਇੱਕ ਮਿੰਟ ਸਿਮਰਨ ਦੀ ਹਾਜ਼ਰੀ ਲਾ ਕੇ ਸਮਾਪਤੀ ਕਰੀਏ ਸਾਰਿਆਂ ਨੇ ਮਿਲ ਕੇ ਬੋਲਣਾ
वाहे गुरु आहे गुरु आहे गुरु वाहे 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 गुरु ਜਪੰਦਿਆ ਕਸਨਾ ਕਹੇ ਜਮਕਾਲ ਨਾਨਕ ਮਨ ਤਨ ਸੁਖੀ ਹੋਏ ਆਨ ਤੇ ਮਿਲੈ ਗੋਪਾਲ